ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਖੰਘ ਬਾਰੇ ਕਫ ਜਿਹੜੀ ਹੁੰਦੀ ਹੈ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਹੈ ਨਾ, ਅਤੇ ਮੈਂ ਉਹਦੇ ਵਾਸਤੇ ਇੱਕ ਨੁਸਖਾ ਬਣਾਇਆ ਘਰੇ ਆਪਣੇ, ਕਿ ਮੈਂ ਆਪਣੇ ਬੱਚਿਆਂ ਨੂੰ ਦੇਣੀ ਆ ਬਣਾ ਕੇ। ਇਹਦੇ ਵਿੱਚ ਮੈਂ ਸਿਨਮਨ ਜਿਹੜੀ ਸਟਿਕ ਹੁੰਦੀ ਆ ਉਹ ਲਈ ਆ ਥੋੜ੍ਹੀ ਜਿਹੀ, 3 ਇਲਾਚੀਆਂ ਦੇ ਦਾਣੇ ਕੱਢ ਕੇ, ਛੋਟੀ ਇਲਾਚੀ, 5 ਲੌਂਗ ਲਾਏ ਸੀਗੇ, ਥੋੜ੍ਹੀ ਜਿਹੀ ਅਜਵਾਇਨ ਅਤੇ ਨਾਲ ਹੀ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਸਬੂਤੀਆਂ। ਆਪਾਂ ਇਹਨਾਂ ਚੰਗੀ ਤਰ੍ਹਾਂ ਰੋਸਟ ਕਰਨਾ ਇਹਨਾਂ ਨੂੰ। ਜਦੋਂ ਚੰਗੀ ਤਰ੍ਹਾਂ ਰੋਸਟ ਹੋ ਗਈ ਤਾਂ ਆਪਾਂ ਇਹਨਾਂ ਨੂੰ ਫਿਰ ਗ੍ਰਾਈਂਡ ਕਰਾਂਗੇ, ਮਤਲਬ ਕਿ ਹੱਥ ਨਾਲ ਹੀ ਕੁੱਟਾਂਗੇ ਠੰਡੇ ਕਰਕੇ। ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਉਹ ਕਰਨਾ ਹੈਗਾ, ਮਤਲਬ ਸਾੜਨਾ ਨਹੀਂ ਜਿਵੇਂ ਸੜੇ ਸੜੇ ਦਿਸਦੇ ਆ। ਆਪਾਂ ਸਿਰਫ ਇਹਨਾਂ ਨੂੰ ਭੁੰਨਣਾ ਆ ਚੰਗੇ ਤਰੀਕੇ ਨਾਲ। ਲੌਂਗ ਵੀ ਭੁੱਜ ਗਏ ਆ, ਦੇਖੋ ਵਾਈਟ ਜਿਹੇ ਹੋ ਗਏ ਆ, ਅਤੇ ਸਾਰਾ ਮਸਾਲਾ ਐਨ ਚੰਗੀ ਤਰ੍ਹਾਂ ਭੁੱਜ ਗਿਆ ਆ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢਾਂਗੇ। ਪਲੇਟ 'ਚ ਕੱਢਣ ਤੋਂ ਬਾਅਦ ਫਿਰ ਆਪਾਂ ਇਹਨੂੰ ਠੰਡਾ ਕਰ ਲਾਂਗੇ ਥੋੜ੍ਹਾ ਜਿਹਾ ਟਾਈਮ ਰੱਖ ਕੇ, ਜਿੱਦਾਂ 5-1 ਮਿੰਟ। ਪੰਜ ਲੌਂਗ ਤੁਸੀਂ ਜਿਹੜੇ ਲੈਣੇ ਆ ਉਹ ਜਿਹੜੇ ਉੱਤੇ ਫੁੱਲ ਹੁੰਦੇ ਆ ਨਾ, ਉਹ ਵਾਲੇ ਲੈਣੇ ਆ, ਕਿਉਂਕਿ ਜਿਹੜੇ ਦੂਜੇ ਹੁੰਦੇ ਆ ਉਹਨਾਂ ਦਾ ਅਸਰ ਨਹੀਂ ਹੁੰਦਾ। ਅਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਕਰਨ ਵਾਸਤੇ ਥੋੜ੍ਹਾ ਜਿਹਾ ਟਾਈਮ ਰੱਖਾਂਗੇ। ਜਦੋਂ ਇਹ ਠੰਡਾ ਹੋ ਜਾਊਗਾ ਫਿਰ ਆਪਾਂ ਜਿਹੜੇ ਘਰ ਦੇ ਵਿੱਚ ਜਿਵੇਂ ਆਪਾਂ ਚਾਹ ਵਗੈਰਾ ਬਣਾਉਂਦੇ ਆ ਹੈ ਨਾ, ਆਪਣੇ ਕੋਲ ਇੱਕ ਉਹ ਹੁੰਦਾ ਹੈ ਨਾ ਕੁੱਟਣ ਵਾਲਾ, ਅਤੇ ਆਪਾਂ ਉਹਦੇ ਵਿੱਚ ਫਿਰ ਇਹਨੂੰ ਕੁੱਟਾਂਗੇ। ਮੇਰੇ ਕੋਲ ਇੱਦਾਂ ਪੱਥਰ ਦਾ ਆ। ਹੁਣ ਮੈਂ ਇਹਦੇ ਵਿੱਚ ਸਾਰਾ ਕੁਝ ਪਾ ਕੇ ਮਿਕਸ ਕਰਕੇ ਫਿਰ ਇਹਨੂੰ ਕੁੱਟ ਲਵਾਂਗੀ ਹੱਥ ਨਾਲ ਹੀ। ਚੰਗੀ ਤਰ੍ਹਾਂ ਪਾਊਡਰ ਜਿਹਾ ਬਣਾਉਣਾ ਆ, ਜਿੱਦਾਂ ਮਤਲਬ ਬਿਲਕੁਲ ਉਹ ਕਰ ਲੈਣਾ। ਆਹ ਵੇਖੋ ਕਿੱਡਾ ਸੋਹਣਾ ਪਾਊਡਰ ਬਣ ਕੇ ਤਿਆਰ ਹੋ ਗਿਆ ਏ। ਅਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ, ਅਤੇ ਫਿਰ ਆਪਾਂ ਇਹਦੇ ਵਿੱਚ ਸ਼ਹਿਦ ਐਡ ਕਰਨਾ ਆ। ਸ਼ਹਿਦ ਨੂੰ ਮਿਕਸ ਕਰਕੇ, ਸ਼ਹਿਦ ਤੁਸੀਂ ਮਤਲਬ ਕਿ ਜਿੰਨੀ ਦਵਾਈ ਆ ਨਾ ਉਸ ਹਿਸਾਬ ਨਾਲ ਹੀ ਸ਼ਹਿਦ ਪਾਉਣਾ ਆ। 1 ਚਮਚਾ ਭਰ ਕੇ ਫੁੱਲ ਲਾ ਲਓ ਮੈਂ ਸ਼ਹਿਦ ਦਾ ਪਾਇਆ ਇਹਦੇ ਵਿੱਚ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਕੇ ਫਿਰ ਆਪਾਂ ਆਪਣੇ ਬੱਚਿਆਂ ਨੂੰ ਜਾਂ ਆਪ ਵੱਡੇ ਵੀ ਖਾ ਸਕਦੇ ਹਾਂ। 1 ਸਪੂਨ ਫੁੱਲ ਭਰ ਕੇ ਆਪਾਂ ਆਪਣੇ ਬੱਚੇ ਨੂੰ ਦੇ ਸਕਦੇ ਹਾਂ, ਜਿਹੜਾ ਛੋਟੇ ਵਾਲਾ ਸਪੂਨ ਹੁੰਦਾ ਆ। ਅਤੇ ਵੱਡੇ ਜਿਹੜੇ ਆ ਉਹ 1 ਤੋਂ 1.5 ਲੈ ਕੇ ਖਾ ਸਕਦੇ ਆ। ਅਤੇ ਆਪਣੀ ਕਫ ਨੂੰ ਠੀਕ ਕਰੋ।